ਇਹ ਪੀ ਸੀ ਆਰ ਦੇ ਨਾਕੇ ਅੱਗੇ ਲੱਗਦੇ ਸੀਗੇ, ਹੁਣ ਅਸੀਂ ਆਪਣੇ ਨਹਿਰ ਵਾਲੇ ਪੁਲ ਤੇ ਪੀ ਸੀ ਆਰ ਦਾ ਨਾਕਾ ਲੱਗਦਾ, ਇੱਕ ਦਾਲਾ ਮੱਡੇ ਲੱਗਦਾ। ਚੋਰਾਂ ਨੇ 5ਵੀਂ ਵਾਰ ਕਰਿਆਨੇ ਦੀ ਦੁਕਾਨ ਨੂੰ ਬਣਾਇਆ ਨਿਸ਼ਾਨਾ। ਨਹੀਂ ਸਰ, ਕੋਈ ਟਾਈਮ ਦਾ ਪਤਾ ਨਹੀਂ, ਕਿਉਂਕਿ ਡੀ ਵੀ ਆਰ ਹੀ ਲਾ ਕੇ ਲੈ ਗਏ, ਜੇ ਡੀ ਵੀ ਆਰ ਹੁੰਦਾ ਤੇ ਪਤਾ ਲੱਗ ਜਾਣਾ ਸੀ। ਦੇਸੀ ਘਿਓ, ਡਰਾਈ ਫਰੂਟ ਆਦ ਮਹਿੰਗੇ ਸਮਾਨ ਤੇ ਨਕਦੀ ਲੈ ਹੋਏ ਫਰਾਰ। ਸੀਸੀਟੀਵੀ ਡੀ ਵੀ ਆਰ ਵੀ ਲੈ ਹੋਏ ਫਰਾਰ। ਬਟਾਲਾ ਦੇ ਨਜ਼ਦੀਕੀ ਪਿੰਡ ਤਾਰਾਗੜ੍ਹ 'ਚ ਬੀਤੀ ਦੇਰ ਰਾਤ ਚੋਰਾਂ ਨੇ ਇੱਕ ਕਰਿਆਨੇ ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ। ਦੁਕਾਨ ਮਾਲਿਕ ਵਿਸ਼ਾਲ ਕੁਮਾਰ ਨੇ ਦੱਸਿਆ ਕਿ ਜਦ ਉਹ ਸਵੇਰੇ ਰੋਜ਼ਾਨਾ ਦੀ ਤਰ੍ਹਾਂ ਦੁਕਾਨ ਤੇ ਆਇਆ ਤਾਂ ਦੁਕਾਨ ਖੋਲ੍ਹ ਕੇ ਦੇਖਿਆ ਜਿਸ ਤੇ ਉੱਥੇ ਸਾਰਾ ਸਮਾਨ ਖਿਲਰਿਆ ਹੋਇਆ ਸੀ ਅਤੇ ਜਾਂਚ ਕਰਨ ਤੇ ਦੇਖਿਆ ਕਿ ਦੁਕਾਨ 'ਚ ਚੋਰੀ ਹੋ ਗਈ ਹੈ, ਜਿਸ ਤੋਂ ਬਾਅਦ ਪੁਲਿਸ ਨੂੰ ਤੁਰੰਤ ਫੋਨ ਕਰਕੇ ਸੂਚਿਤ ਕੀਤਾ ਗਿਆ। ਉੱਥੇ ਹੀ ਦੁਕਾਨ ਮਾਲਿਕ ਨੇ ਦੱਸਿਆ ਕਿ ਇਹ 5ਵੀਂ ਵਾਰ ਹੈ ਕਿ ਇਸੇ ਤਰ੍ਹਾਂ ਉਸਦੀ ਦੁਕਾਨ ਤੇ ਚੋਰੀ ਹੋਈ ਹੈ। ਵਿਸ਼ਾਲ ਨੇ ਦੱਸਿਆ ਕਿ ਚੋਰਾਂ ਵੱਲੋਂ ਦੁਕਾਨ 'ਚੋਂ ਦੇਸੀ ਘਿਓ, ਡਰਾਈ ਫਰੂਟ ਆਦਿ ਮਹਿੰਗਾ ਕਰਿਆਨੇ ਦਾ ਸਮਾਨ ਵੀ ਲਿਜਾਇਆ ਗਿਆ ਅਤੇ ਉਸਦੇ ਗੱਲੇ 'ਚੋਂ ਪਏ ਕਰੀਬ 80,000 ਰੁਪਏ ਦੀ ਨਕਦੀ ਲੈ ਕੇ ਰਫੂ ਚੱਕਰ ਹੋਏ। ਉੱਥੇ ਹੀ ਜੋ ਦੁਕਾਨ 'ਚ ਲੱਗੇ ਕੈਮਰੇ ਹਨ ਉਹਨਾਂ ਦੇ ਵੀ ਮੂੰਹ ਮੋੜ ਦਿੱਤੇ ਹਨ ਅਤੇ ਡੀ ਵੀ ਆਰ ਵੀ ਲੈ ਗਏ। ਦੁਕਾਨ ਮਾਲਿਕ ਨੇ ਇਨਸਾਫ ਮਿਲਣ ਦੀ ਗੁਹਾਰ ਲਗਾਈ ਹੈ। ਉਧਰ ਹੀ ਪੁਲਿਸ ਥਾਣਾ ਕਿਲਾ ਲਾਲ ਸਿੰਘ ਦੇ ਇੰਚਾਰਜ ਹਰਮੀਤ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਦੁਕਾਨ ਦੇ ਮਾਲਿਕ ਵਿਸ਼ਾਲ ਦਾ ਫੋਨ ਆਇਆ ਤੇ ਅੱਜ ਸਵੇਰੇ ਸੂਚਨਾ ਦਿੱਤੀ ਸੀ, ਜਿਸ ਤੇ ਉਹ ਮੌਕੇ ਤੇ ਵੇਖਣ ਆਏ ਹਨ ਤੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਕੇਸ ਦਰਜ ਕਰ ਚੋਰਾਂ ਦੀ ਭਾਲ ਕੀਤੀ ਜਾਵੇਗੀ। ਮੇਰਾ ਨਾਮ ਸਰ ਵਿਸ਼ਾਲ ਆ, ਸਾਈ ਕਰਿਆਨਾ ਸਟੋਰ, ਸਾਈਨ ਟ੍ਰੇਡਿੰਗ ਕੰਪਨੀ ਤਾਰਾਗੜ੍ਹ ਬਟਾਲਾ ਮੇਰੀ ਦੁਕਾਨ ਆ ਸਰ। ਅੱਜ ਮੇਰੀ 5ਵੀਂ ਵਾਰੀ ਚੋਰੀ ਹੋਈ ਹੈ ਜੀ, ਇੱਥੇ ਕਿਲਾ ਲਾਲ ਸਿੰਘ ਦੇ ਪੁਲਿਸ ਸਟੇਸ਼ਨ ਦੇ ਅੰਡਰ ਆਉਂਦਾ ਮੇਰੀ ਦੁਕਾਨ। ਔਰ ਅੱਜ ਸਵੇਰੇ ਵੀ ਮੇਰੇ ਨਾਲ ਜਦੋਂ ਮੈਂ ਦੁਕਾਨ ਖੋਲ੍ਹੀ ਤਾਂ ਮੈਂ ਆ ਕੇ ਦੇਖਿਆ ਮੇਰੀ ਦੁਕਾਨ ਦਾ ਸਮਾਨ ਖਿਲ ਰਿਹਾ ਤਾ ਸੀ ਔਰ ਸਾਰਾ ਸਮਾਨ ਇੱਧਰ ਉੱਧਰ ਪਿਆ ਤਾ ਸੀ। ਉਸ ਵੇਲੇ ਮੈਂ SHO ਕਿਲਾ ਲਾਲ ਸਿੰਘ ਨੂੰ ਫੋਨ ਕੀਤਾ, ਮੇਰੇ ਕੋਲ ਉਹਨਾਂ ਦਾ ਪਰਸਨਲ ਨੰਬਰ ਸੀ ਸਰ, ਮੇਰਾ ਨੁਕਸਾਨ ਹੋ ਗਿਆ। ਉਹਨਾਂ ਨੇ ਆਪਣੇ KSI ਨੂੰ ਭੇਜਿਆ ਔਰ ਤਕਰੀਬਨ ਜੋ ਮੈਨੂੰ ਮੋਟਾ ਮੋਟਾ ਨਜ਼ਰ ਆ ਰਿਹਾ ਮੇਰਾ 4 ਤੋਂ 5 ਲੱਖ ਤੋਂ ਅਬਵ ਦਾ ਨੁਕਸਾਨ ਆ। ਔਰ ਉਹਨਾਂ ਨੇ ਮੋਟੀਆਂ ਮੋਟੀਆਂ ਆਈਟਮਾਂ ਪੌੜੀਆਂ ਦੇ ਰਸਤੇ ਬਾਹਰ ਖੜੀਆਂ ਔਰ ਮੌਕੇ 'ਤੇ SHO ਸਾਹਿਬ ਨੇ ਖਿਲ ਰਿਹਾ ਸਮਾਨ ਵੀ ਦੇਖਿਆ, ਖਿਲ ਰਹੀਆਂ ਆਈਟਮਾਂ ਵੀ ਸਾਰੀਆਂ ਦੇਖੀਆਂ ਅਤੇ ਸਭ ਕੁਝ ਉਹਨਾਂ ਨੇ ਦੇਖਿਆ। ਕੀ ਲੈ ਕੇ ਗਏ? ਹਾਂਜੀ, ਮੇਨ ਡਰਾਈ ਫਰੂਟ ਖੜਿਆ ਉਹਨਾਂ ਨੇ, ਦਾਲਾਂ ਖੜੀਆਂ ਨੇ, ਕਰਿਆਨੇ ਦੀਆਂ ਆਈਟਮਾਂ ਖੜੀਆਂ ਨੇ, ਦੇਸੀ ਘਿਓ ਖੜਿਆ, ਇੰਗਲਿਸ਼ ਸਾਬਣ ਖੜੇ ਨੇ, ਜੋ ਉਹਨਾਂ ਦੇ ਹੱਥ ਵਿੱਚ ਮੋਟਾ ਮੋਟਾ ਸਮਾਨ ਆਇਆ ਉਹ ਲੈ ਗਏ। ਕੈਸ਼ ਗੱਲੇ ਦੇ ਵਿੱਚ ਤਕਰੀਬਨ ਅਸੀਂ ਰੋਜ਼ ਰਾਤ ਨੂੰ ਛੱਡ ਕੇ ਜਾਂਦੇ ਹਾਂ, ਸਵੇਰੇ ਭੁਗਤਾਨ ਹੁੰਦਾ 70,000 ਦੇ ਕਰੀਬ ਹੁੰਦਾ, ਉਹ ਵੀ ਨਹੀਂ ਹੈਗਾ ਇਸ ਵੇਲੇ। ਕੈਮਰਿਆਂ ਦਾ ਡੀ ਵੀ ਆਰ ਵੀ ਲਾ ਕੇ ਲੈ ਗਏ ਨੇ, ਕੈਮਰੇ ਲੱਗੇ ਦੇ ਨੇ, ਕੈਮਰੇ ਉਲਟੇ ਕਰ ਦਿੱਤੇ ਨੇ। ਕੋਈ ਪਤਾ ਲੱਗਿਆ ਕਿੰਨੇ ਕੁ ਵਜੇ ਟਾਈਮ ਹੈ? ਕੋਈ ਪਤਾ ਤੁਹਾਨੂੰ? ਨਹੀਂ ਸਰ, ਕੋਈ ਟਾਈਮ ਦਾ ਪਤਾ ਨਹੀਂ, ਕਿਉਂਕਿ ਡੀ ਵੀ ਆਰ ਹੀ ਲਾ ਕੇ ਲੈ ਗਏ, ਜੇ ਡੀ ਵੀ ਆਰ ਹੁੰਦਾ ਤਾਂ ਪਤਾ ਲੱਗ ਜਾਣਾ ਸੀ। ਸਰ ਪਤਾ ਲੱਗਾ ਇੱਥੇ ਤੁਹਾਡੀ ਦੁਕਾਨ ਤੇ ਕਈ ਵਾਰੀ ਚੋਰੀ? 5ਵੀਂ ਚੋਰੀ ਹੋ ਗਈ ਸਰ, ਅਰਗੀ ਆ ਰਹੀ, ਅੱਗੇ 2-3 ਚੋਰੀਆਂ ਦੀ SHO ਕਿਲਾ ਲਾਲ ਸਿੰਘ ਨੇ ਰਿਕਵਰੀ ਵੀ ਕਰਵਾਈ ਹੈ ਔਰ ਉਹ ਸਮਾਨ ਮੈਨੂੰ ਇਹਨਾਂ ਰਿਕਵਰ ਵੀ ਪਹਿਲਾਂ ਕਰਵਾ ਕੇ ਦਿੱਤਾ ਤਾ। ਔਰ ਆ ਸਕਦੇ ਤੁਹਾਡੇ ਇਹ ਪਿਛਲੇ ਪਾਸੇ ਖਾਲੀ ਪਲਾਟ ਨੇ ਜੀ, ਉਧਰੋਂ ਅਸੀਂ ਚੜ੍ਹ ਕੇ ਆਏ ਨੇ ਅਤੇ ਪੌੜੀਆਂ ਦੇ ਰਸਤੇ ਅੰਦਰ ਆਏ ਨੇ ਅਤੇ ਅੰਦਰ ਆ ਕੇ ਉਹਨਾਂ ਨੇ ਪੌੜੀਆਂ ਰਸਤੇ ਉਹਨਾਂ ਨੇ ਮੌਂਟੀ ਦੀ ਕੰਧ ਤੋੜੀ, ਅੰਦਰ ਆ ਕੇ ਉਹਨਾਂ ਨੇ ਲੌਕ ਖੋਲਿਆ ਅਤੇ ਅੰਦਰ ਦੀ ਸਮਾਨ ਚੁੱਕਦੇ ਨੇ। ਪ੍ਰਸ਼ਾਸਨ ਨੂੰ ਕੀ ਫੇਰ ਮੰਗ ਕਰਨਾ? ਮੈਂ ਸਰ ਪ੍ਰਸ਼ਾਸਨ ਨੂੰ ਮੰਗ ਕਰਨਾ, ਇੱਕ ਤਾਂ ਮੇਰੀ FIR ਕੀਤੀ ਜਾਵੇ ਅਤੇ ਇੱਕ ਮੈਨੂੰ ਇਨਸਾਫ ਦਿੱਤਾ ਜਾਵੇ। ਅਤੇ SHO ਸਾਹਿਬ ਨੇ ਕੀ ਆਸ਼ਵਾਸਨ? SHO ਸਾਹਿਬ ਨੇ ਆਸ਼ਵਾਸਨ ਦਿੱਤਾ, ਕੋਈ ਨਹੀਂ ਦਿੱਤਾ, ਚੁੱਪ ਕਰਕੇ ਚਲੇ ਗਏ ਨੇ ਔਰ ਕਹਿੰਦੇ ਜੀ ਮੈਂ ਤੁਹਾਨੂੰ ਦੱਸਣਾ ਕੀ ਕਰਨਾ। ਪਰ ਮੈਨੂੰ ਲੱਭਦੀ ਪਈ ਹੈ ਗੱਲ ਕਿ SHO ਸਾਹਿਬ ਨੂੰ ਵੀ ਸ਼ਾਇਦ ਪਤਾ ਹੋਵੇ ਕਿ ਚੋਰ ਕੌਣ ਨੇ। ਇਹ ਤਾਰਾਗੜ੍ਹ ਅੱਡਾ ਜੀ, ਕਿਰਿਆਨਾ ਸਟੋਰ ਆ ਬਾਬੂ ਵਿਸ਼ਾਲ ਜੀ ਹੁਣਾਂ ਦਾ, ਅਤੇ 9:15 ਵਜੇ ਇਹਨਾਂ ਨੇ ਮੈਨੂੰ ਫੋਨ ਕੀਤਾ ਸੀ ਵੀ ਸਾਡੀ ਦੁਕਾਨ 'ਤੇ ਤਾਂ ਚੋਰੀ ਹੋ ਗਈ ਹੈ, ਅਤੇ ਅਸੀਂ ਆਪਣੀ ਪੁਲਿਸ ਪਾਰਟੀ ਲੈ ਕੇ ਮੌਕੇ 'ਤੇ ਪਹੁੰਚੇ ਹਾਂ, ਮੌਕਾ ਵੇਖ ਰਹੇ ਹਾਂ, ਜਿਹੜੀ ਚੀਜ਼ ਸਾਹਮਣੇ ਆਊਗੀ ਉਸ ਹਿਸਾਬ ਨਾਲ ਕਾਰਵਾਈ ਕਰ ਦਿੱਤੀ ਜਾਊਗੀ। ਦੇਖਿਆ ਜਾ ਰਿਹਾ ਵੀ ਇਹਨਾਂ ਦੇ ਜਿਹੜੇ ਕੈਮਰੇ ਉਹ ਵੀ ਤਾਂ ਕੀਤੇ ਗਏ ਆ, ਡੀ ਵੀ ਆਰ ਵੀ ਲਾ ਕੇ ਲੱਗੇ। ਹਾਂਜੀ, ਉਹ ਇਹਨਾਂ ਦੇ ਦੱਸਣ ਮੁਤਾਬਕ ਆ ਵੀ ਕੈਮਰਿਆਂ ਦੀ ਡਾਇਰੈਕਸ਼ਨ ਵੀ ਚੇਂਜ ਕੀਤੀ ਔਰ ਸਾਡੀ ਡੀ ਵੀ ਆਰ ਲਾ ਕੇ ਲੈ ਗਏ ਆ, ਉਹ ਬਾਕੀ ਵੈਰੀਫਾਈ ਕਰਦੇ ਹਾਂ ਆਲਾ ਦੁਆਲਾ ਦੇਖਦੇ ਹਾਂ, ਮੌਕਾ ਦੇਖ ਕੇ ਜੋ ਵੀ ਗੱਲ ਸਾਹਮਣੇ ਆਊਗੀ ਉਹਦੇ ਹਿਸਾਬ ਨਾਲ ਕਾਰਵਾਈ ਕਰ ਦਾਂਗੇ। ਇਹ ਪੀ ਸੀ ਆਰ ਦੇ ਨਾਕੇ ਅੱਗੇ ਲੱਗਦੇ ਸੀਗੇ, ਹੁਣ ਅਸੀਂ ਆਪਣੇ ਨਹਿਰ ਵਾਲੇ ਪੁਲ ਤੇ ਪੀ ਸੀ ਆਰ ਦਾ ਨਾਕਾ ਲੱਗਦਾ, ਇੱਕ ਦਾਲਾ ਮੱਡੇ ਲੱਗਦਾ। ਸਰ ਕੋਈ ਪਤਾ ਲੱਗਾ ਕਿੱਧਰੋਂ ਦੀ ਉੱਪਰ ਤਾਂ ਨਹੀਂ ਆਏਗੀ? ਨਹੀਂ, ਅਜੇ ਵੈਰੀਫਾਈ ਕਰ ਰਹੇ ਜੀ, ਤੇ ਮੌਕੇ ਤੇ ਆਏ ਆ ਜੀ, ਵੇਖ ਕੇ ਸਾਰਾ ਅਜੇ ਬਾਅਦ 'ਚ ਹੀ ਦੱਸਾਂਗੇ। ਕਿੰਨਾ ਕਿੰਨਾ ਕੁ ਸਰ ਕੋਈ ਨੁਕਸਾਨ ਹੋਇਆ ਕੋਈ ਪਤਾ? ਹੁਣ ਇਹਨਾਂ ਨੂੰ ਪੁੱਛਦੇ ਹਾਂ ਬਾਬੂ ਜੀ ਨੂੰ ਕਿੰਨਾ ਨੁਕਸਾਨ ਹੋਇਆ ਜੀ। ਬਟਾਲਾ ਤੋਂ ਲਵਪ੍ਰੀਤ ਸਿੰਘ, ਖੁਸ਼ੀਪੁਰ ਦੀ ਰਿਪੋਰਟ।